मन दे विच ये आ रहा है वे दूजे कोल आ चीज है मेरे कोल क्यों नहीं है। जिन्नी देर ये चीज मन विच आ रही है भगती का सफर शुरू नहीं हो सकता। जिन्ना मर्जी कोई नितनेम कर रहा है, कोई बाणी पढ़ रहे पढ़ रहा है, कोई खंड पाठ साहब करवा रहा है, कोई पाठ कर रहे, ये साध संगत खाली रह जाएगा सब। ऐ समझ लो कोई कागज उत्ते जीरुआ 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 लिखी जा रहे हैं, उन्हें पूरा कागज भर दिता है, पर जिन्नी देर को लिखी हुई सिफर जीरो दे नाल एका नहीं लग रहा, जीरो दी कोई वैल्यू नहीं पाएगी। इदां कीते हुए पाठ पूजा जप तप जो कुछ हो रहा है, जिन्नी देर सबर दा एका नहीं है, एक रब ते विश्वास नहीं बनिया, उन्नी देर भगती शुरू नहीं होई। पाठ हो रहा है भगती का सफर सबर तो शुरू होंदा है, जो कुछ कोल है उहदे उत्ते सबर आ जाए फिर भगती शुरू होएगी। इनू पातशाह ने सुखमनी साहब अंदर कहा, तुसी पढ़ते रहिंदे हो, दस वस्तु ले पाछे पावे, जो कोई मिलिया सी वो पिछे भुल गया, एक वस्त कारण जिहड़ा नहीं दिता ना वह दूजे कोल वेख के, उहदे करके एक वस्त कारण विखोट गवावे, एक पीना दे दस पी हिर ले तो मूड़ा को कहां करे। वह मूर्ख बंदिया रब एक बिना दवे, तू पहलियां दित्तियां दस भुल गए वह भी खोले तू की कर लेना। इस करके भगती का सफर ही सबर तो शुरू हुंदा है। जिन्होंने भगती की उन्होंने पातशाह ने कहा वह पहला सबर में आ गए, उन्होंने अंदर सबर टिक गया, वह बहुत लंबा इंतजार करते ने, वह काले नहीं पेंदे ना रब न पाउण विच काले ने ना किसी पदार्थ न पाउण विच काले ने, मन बड़े सबर में टिक गया। इनू पातशाह ने बाणी अंदर कहा सबर अंदर सावरी, कहते भाई वह सबर विच टिक गए, रब का रूप होने लग पे फिर, क्योंकि जो कुछ रब ने दिता है उहदे शुकराने विच उहनां दा मन उत्थे टिक गया, होर कामनावां पैदा होणियां बंद हो गईयां। सबर अंदर सावरी पढ़ो तन्ने वै जालेन होण न जीक खुदाए दे पेतना किसे देन। भाई वो रब दे नेड़े हो जांदे, उहनां दे अंदर सबर टिक गया, और सबर तों बाद भगती का अगला पड़ा है त्याग। उन्होंने अंदर त्याग आता है, जिदे अंदर सबर नहीं है वह त्याग भी नहीं करेगा। ये वेखियो जिहड़ा बंदा किसी चीज़ ना रज नहीं ना रहा वह उस चीज़ का त्याग नहीं कदे कर सकता। जदों किसी का मन सबर विच रज जांदा है फिर साध संगत तो त्याग कर सकता है, उस चीज़ का त्याग कर सकता है, उस अहदे का त्याग कर सकता है, उस औगण का भी त्याग कर सकता है जे उहदा मन सबर विच आ जाए। जे मन सबर विच नहीं छोटा जे औगण भी नहीं त्याग सकता, बंदा नहीं त्याग हुंदा लोकां तों। इसलिए सबर ते त्याग दो भगती दी शुरुआत दे पहले पड़ा ने, और साध संगत इहदे बारे पातशाह ने सुचेत किया उदाहरण दे के, कहिंदे भाई जिहनूं सबर ते त्याग नहीं ना आया वह गुलाम हो गया। जिहदे अंदर सबर ते त्याग नहीं बनिया वह बंदे गुलाम हो गए, औगणा दे गुलाम रहे, अपने मन दे गुलाम रहे, अपनी मत दे गुलाम रहे, वह गुरु दे कदे होए नहीं सके। क्यों? वह बंदे गुलामी विच रहे, वह विकारां दे गुलाम ही रहे सारी उम्र, अपने आप नूं आजाद नहीं करवा सके। श्री गुरु ग्रंथ साहिब महाराज की बाणी में एक उदाहरण आई है, शब्द तुसीं कीर्तन में भी सुनते रहिंदे हो तुहानूं याद है, उहदे विच उदाहरण दित्ती वे जंगल में जानवर रहिंदे ने, एक बंदर की उदाहरण दित्ती, कहिंदे हुण जंगल में बंदर है आजादी माण रहा है, कदे किसी दरखत उत्ते जांदा है, कदे किसी टाल उत्ते जांदा है, पूरे जंगल में आजाद है, अपनी मर्जी नाल दरखत ते बह जांदा है, अपनी मर्जी नाल भौं बह जांदा है, आजादी है उहदी। उहदे मन में जिहड़े फल खाण दी इच्छा पैदा हुंदी है उसे दरखत ते चलिया जांदा है, मन पौंदा फल भी खांदा है, मन पौंदे दरखत ते बहिंदा है, मन इच्छा उह थल्ले बहिंदा है, मन इच्छा है दरखत ते बह जांदा है,
अपनी मर्जी नाल दरखत दियां टालियां टाल बदलता रहिंदा है। क्यों? वह आजाद है भाई जंगल में। फिर की होया, उस जंगल में शिकारी आया, उन्हें डूंगा टोआ पट्टिया, एक गागर घड़ा दब दिता। उस घड़े का गागर का मूँह छोटा सी, उन्हों दब के मिट्टी में चंगी तरह पक्या करके उदे विच बाद विच उन्हें पुजे हुए चने पा दिते। जदों चनिया की छोलिया की महक आले दुआले गई, हुण बंदर गुलाम वेखो किवें हो रहे, सारियां नूं नहीं वो फड़ सकदा शिकारी। क्यों? क्योंकि शिकारी ने बहुती देर जंगल विच नहीं रहना, उन्हें वध तों वध इंतजार 2 घंटे 4 घंटे 6 घंटे करेगा, रात पैनी उन्हें अपने घर चले जाने, वो 6 घंटे 5-6 घंटे बह के शिकार का इंतजार करता है। जिस बंदर दे अंदर सबर होवे, जे वो चुप करके सबर करके बह जाए, तो याद रखियो शिकारी ने रात थोड़ी जंगल में रहना है, उन्हें चले जाने, बंदर विचों चने कट के खा सकता सी, पर उदे अंदर सबर नहीं आया। जिवें उन्हें महक खुशबू वेखी, वह चने पालदे उन्हें जांदे हाथों घड़े विच पा लिया। हुण जदों घड़े विच गागर विच हाथ पाया, उन्हें वह छोले वह चनिया की मुठ्ठी भर ली, हाथ वड्डा हो गया। पातशाह ने कहा हुण वह हाथ बाहर नहीं निकल रहा, उहदा आजाद हो सकता सी जे उहदे अंदर त्याग हुंदा। उस तरह वह चनिया की मुठ्ठी त्याग दिंदा, उहदा हाथ बाहर आ जाणा सी, वह त्याग नहीं कर सकया। क्यों? उहदे अंदर सबर नहीं सी। जे सबर हुंदा उन्हें गुलाम नहीं सी होना, सबर हुंदा वह त्याग करन दी भी समर्था रखदा, उहदे अंदर त्याग करन दी समर्था नहीं सी। ना उन्हें चने छड्डे ने, ना घड़े चो हाथ बाहर आया, उहदी मुठ्ठी वह हाथ उस घड़े दे मूँह विच फस गया। शिकारी ने आके गल विच रस्सी पाई, लै गया, अद्धा भुखा रखिया, उन्हूं हुण दर दर उत्ते नचाउंदा अपनी मर्जी नाल, नाले भुखा रखदा। पातशाह ने कहा इहो हालात मनुखी मन दे ने, जे गुरु ने शब्द तों बंझा मन रह गया, इहनूं सबर नहीं आएगा कदे, इह रजेगा नहीं, फिर इह त्याग भी नहीं कर सकेगा। इसे संसे विच मन विकारां दा गुलाम रहिंदा, और इह गुलाम मन बार बार जन्म जन्म की इस मन को मल लग गई, ये लोक भी खुआर करद, पर लोक भी खुआर करद, ये गुलाम मन बड़ी उम्र विच भी धोखा दे दिंदा, ये गुलाम मन बड़ियां उमरां विच भी पत्त रोल दिंदा। इसलिए क्यों? ये मन जेड़ा सबर विच नहीं है, त्याग विच नहीं है। गुरु दे शब्द नाल सबर होना सी, इन्हें जपया नहीं, गुरु दे उपदेश नाल त्याग होना सी, मन ने सुनिया नहीं, इसलिए ना मन घड़िया गया ना मत घड़ी गई। जिथे आपां बैठे इत्थे तिथे घड़ी है सुरत मत मन बुद्ध। पातशाह ने उदाहरण दिती, कहिंदे मरकट मुस्ती अनाज की मन बारे। मरकट कहिंदे बंदर, एक अनाज की मुठ्ठी करके गुलाम हो गया बेचारा। मरकट मुस्ती अनाज की मन बोरा रे, लीनी हाथ पसार छुटन को सहसा परया मन बोरा रे, नाच्यो कर करवार। वो त्याग करने वे संसे च रह गया, जे मैं ये चने छड़ दिते खावांगा कि गुलाम हो गया उस चीज का। बंदगी वाले गुलाम नहीं हुंदे, विकारां दे गुलाम नहीं ने, वो किसे ने गुलाम रह नहीं सकदे। ताइयों जदों साधु दी डेफिनेशन परिभाषा गई, उदों पातशाह ने कहा बेपरवाह है, सिर्फ उहदी परवाह करदा है जिन्हों किसे दी परवाह नहीं, रब दी, अदरवाइज उहनूं किसे दी परवाह नहीं है। क्यों? वह गुलाम नहीं है किसे दा। वो त्याग और सबर दो चीजा अंदर वसा बैठा है, उहदे अंदर इन्ना सबर है, साधु किसे अगे हथ नहीं अड़दा, उहदे अंदर इन्ना त्याग है, वह त्यागण ते आ जाए, एक पल विच करोड़ां दी जायदाद त्याग दिंदा है, त्यागण ते आ जाए, अपनी मर्जी नाल अपना शरीर त्याग दिंदा है। इत्थों तक बंदगी का सफर है, अपनी मर्जी नाल अपना शरीर त्याग सकदा है, क्योंकि उहदे अंदर सबर है,
ਉਹਦੇ ਅੰਦਰ ਤਿਆਗ ਹੈ, ਇਹ ਦੋ ਚੀਜ਼ਾਂ ਉਹਦੇ ਅੰਦਰ ਆ ਗਈਆਂ। ਪਾਤਸ਼ਾਹ ਨੇ ਕਿਹਾ ਤਾਈਓ ਉਹਨਾਂ ਤੋਂ ਬਲਿਹਾਰ ਜਾਣ ਲਈ ਕਿਹਾ। ਸਾਹਿਬ ਕਹਿੰਦੇ ਫਰੀਦਾ ਹੋ ਬਲਿਹਾਰੀ ਤਿੰਨ ਪੰਖੀਆਂ, ਜਿਹੜੀ ਪੰਕਤੀ ਆਪਾਂ ਪਹਿਲਾਂ ਪੜ੍ਹੀ, ਤਿੰਨ ਪੰਖੀਆਂ ਕਿਹਾ, ਇਕੱਲੇ ਪੰਛੀਆਂ ਤੋਂ ਨਹੀਂ, ਤਿੰਨ ਦਾ ਅਰਥ ਉਹਨਾਂ ਪੰਛੀਆਂ ਤੋਂ, ਇਹਦਾ ਮਤਲਬ ਸਾਰਿਆਂ ਤੋਂ ਨਹੀਂ, ਕਿਉਂਕਿ ਸਾਰੇ ਪੰਛੀ ਸਬਰ ਵਿੱਚ ਨਹੀਂ, ਸਾਰੇ ਪੰਛੀ ਤਿਆਗ ਵਿੱਚ ਨਹੀਂ। ਉਹਨਾਂ ਤੋਂ ਬਲਿਹਾਰ ਭਾਈ ਜਿਹੜੇ ਸਬਰ ਵਿੱਚ ਨੇ, ਉਹ ਕਿਸੇ ਦੇ ਗੁਲਾਮ ਨਹੀਂ ਹੋਏ ਕਦੇ। ਫਰੀਦਾ ਹੋ ਬਲਿਹਾਰੀ ਤਿੰਨ ਪੰਖੀਆ, ਜੰਗਲ ਜਿਨਾ ਵਾਸ ਕੰਕਰ ਚੁਗਨ ਥਲ ਵਸਨ, ਰੱਬ ਨਾ ਛੋਡਨ ਪਾਸ। ਉਹ ਰੁੱਖਾ ਭੋਜਨ ਤਾਂ ਖਾ ਲੈਣਗੇ, ਗੁਲਾਮ ਨਹੀਂ ਰਹਿਣਗੇ ਕਿਸੇ ਦੇ। ਇਹਨੂੰ ਕਿਹਾ ਰੁੱਖੀ ਸੁੱਖੀ ਖਾਏ ਕਹਿ, ਠੰਡਾ ਪਾਣੀ ਪੀਓ, ਦੇਖ ਪਰਾਈ ਚੁੱਪੜੀ ਨਾ ਤਰਸਾਏ ਜੀਓ। ਦੂਜਿਆਂ ਵੱਲ ਵੇਖ ਕੇ ਮਨ ਨਾ ਤਰਸਾ, ਪਤਾ ਕਿਉਂ? ਤਾਂ ਗੁਲਾਮ ਨੇ, ਔਰ ਉਹ ਜਨਮਾਂ ਜਨਮਾਂ ਤੱਕ ਗੁਲਾਮ ਰਹਿਣਗੇ। ਇਹ ਕਈ ਜਨਮਾਂ ਤੱਕ ਮਨ ਦੀ ਕਹਾਣੀ ਹੈ, ਜਿਹੜੇ ਤੁਸੀਂ ਇੱਥੇ ਵੀ ਬੈਠੇ ਹੋ ਨਾ। ਇੱਕ ਮੈਂ ਹੋਰ ਸੱਚ ਕਹਿ ਦਾਂ, ਇਹ ਵੀ ਕਈ ਜਨਮਾਂ ਤੋਂ ਬਾਅਦ ਭਾਗ ਬਣਦੇ ਨੇ। ਕੋਈ ਸੰਗਤ ਵਿੱਚ ਬਹਿੰਦਾ, ਸਬੱਬ ਬਣਦਾ, ਤੁਸੀਂ ਨੇੜੇ ਰਹਿੰਦੇ ਹੋ, ਜਾਂ ਭਾਈ ਸਾਹਿਬ ਹੋਣਾ ਨਾਲ ਕੋਈ ਸਨੇਹ ਪਿਆਰ ਹੈ, ਜਾਂ ਮਨ ਦੇ, ਇਹ ਸਾਰੇ ਸਬੱਬ ਕਦੋਂ ਜੁੜੇ? ਜਦੋਂ ਪੂਰਵਲੇ ਭਾਗ ਜਾਣੇ। ਜੇ ਪੂਰਵਲੇ ਭਾਗਾਂ 'ਚ ਨਾ ਹੋਵੇ, ਲੋਕ ਵੱਸਦੇ ਨੇ ਬਾਹਰ, ਰੇੜੀਆਂ ਲਾ ਕੇ ਬੈਠੇ ਨੇ ਆਲੇ ਦੁਆਲੇ ਨੇ, ਨਹੀਂ ਸਤਸੰਗ ਭਾਗਾਂ 'ਚ, ਸਾਰਿਆਂ ਦੇ ਨਹੀਂ ਹੋ ਸਕਦਾ। ਇਹਦੇ ਬਾਰੇ ਪਾਤਸ਼ਾਹ ਨੇ ਸਪਸ਼ਟ ਕੀਤਾ ਬਾਣੀ ਅੰਦਰ, ਜਿਨ ਕੋ ਭੈ ਦਿਆਲ, ਕਹਿੰਦੇ ਜਿਨ੍ਹਾਂ ਦੇ ਰੱਬ ਖੁਸ਼ ਹੋਵੇ। ਅਸੀਂ ਤਾਂ ਰੱਬ ਖੁਸ਼ ਹੋਣ ਦੀ ਡੈਫੀਨੇਸ਼ਨ ਹੀ ਵਿਗਾੜ ਦਿੱਤੀ ਹੈ। ਜਿਹਦੇ ਕੋਲ ਪੈਸੇ ਬਹੁਤ ਹੈ, ਉਹਦੇ ਰੱਬ ਦੀ ਬੜੀ ਕਿਰਪਾ ਜੀ, ਬੱਚੇ ਬਾਹਰ ਚਲੇ ਗਏ, ਰੱਬ ਦੀ ਬੜੀ ਕਿਰਪਾ ਜੀ, ਘਰ ਕੋਠੀ ਪਾ ਲਈ ਹੈ, ਕੋਈ ਹੋਰ ਪਲਾਟ ਲੈ ਲੈ, ਰੱਬ ਦੀ ਬੜੀ ਕਿਰਪਾ ਨਹੀਂ। ਕਿਰਪਾ ਦੀ ਡੈਫੀਨੇਸ਼ਨ ਇਹ ਹੈ, ਜਿਹਨੂੰ ਸਤਸੰਗਤ ਵਿੱਚ ਨਾਮ ਚੇਤੇ ਆਵੇ, ਸਤਨਾਮ ਸ੍ਰੀ, ਉਹ ਕਿਰਪਾ ਹੈ। ਇਹਨੂੰ ਸਾਹਿਬ ਨੇ ਕਿਹਾ ਜਿਨ ਕੋ ਭੈ ਦਿਆਲ, ਪੜ੍ਹੋ ਜਿਹਨਾਂ ਨੂੰ ਬਾਣੀ ਯਾਦ ਹੈ, ਜਿਨ ਕੋ ਭੈ ਦਿਆਲ ਤਿੰਨ ਸਾਧੂ ਸੰਗ ਭਇਆ, ਅੰਮ੍ਰਿਤ ਹਰ ਕਾ ਨਾਮ ਤਿੰਨੀ ਜਨੀ ਜਪ ਲਿਆ। ਭਾਈ ਉਹਨੇ ਅੰਮ੍ਰਿਤ ਨਾਮ ਜਪਿਆ, ਉਹਨਾਂ ਕੋਲੋਂ ਗੁਰੂ ਨੇ ਜਪਾ ਲਿਆ, ਕਿਉਂ? ਉਹਨਾਂ ਉੱਤੇ ਰੱਬ ਦੇ ਆਲੂ ਹੋ ਗਿਆ, ਉਹਨਾਂ ਦੇ ਸਬੱਬ ਬਣਾ ਦਿੱਤੇ, ਉਹਨਾਂ ਦਾ ਵਕਤ ਨਿਕਲ ਗਿਆ। ਨਹੀਂ ਤਾਂ ਸਾਧ ਸੰਗਤ, ਆ ਦੁਨੀਆਦਾਰੀ ਚੋਂ ਵਕਤ ਹੀ ਨਹੀਂ ਨਿਕਲਦਾ, ਤੁਸੀਂ ਬਹਿਸ ਟਾਈਮ ਹੀ ਨਹੀਂ ਨਿਕਲਦਾ ਤੁਹਾਡੇ ਕੋਲ, ਇਹ ਤਾਂ ਉਹਦੀ ਕਿਰਪਾ ਨਜ਼ਰ ਹੁੰਦੀ ਹੈ। ਪਾਤਸ਼ਾਹ ਨੇ ਕਿਹਾ ਭਾਈ ਜਿਨ੍ਹਾਂ ਦੇ ਅੰਦਰ ਸਬਰ ਔਰ ਤਿਆਗ ਟਿਕ ਗਿਆ, ਉਹ ਭਗਤੀ ਦੇ ਸਫ਼ਰ ਉੱਤੇ ਤੁਰ ਪਏ, ਔਰ ਜਿਹਦੇ ਅੰਦਰ ਸਬਰ ਅਤੇ ਤਿਆਗ ਪੱਕਾ ਹੋ ਗਿਆ, ਰੱਬ ਉਹਦੇ ਨਾਲ ਫਿਰ 24 ਘੰਟੇ ਰਹਿਣ ਲੱਗ ਪੈਂਦਾ, ਉਹਦੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ। ਫਿਰ ਉਸੇ ਗੁਰਸਿੱਖ ਨੂੰ ਪਾਤਸ਼ਾਹ ਨੇ ਇਹ ਕਿਹਾ ਭਾਈ ਉਹਦੇ ਅੰਦਰ ਸਤਿਗੁਰੂ ਵਰਤਣ ਲੱਗ ਪਿਆ। ਕਿਉਂ ਵਰਤਣ ਲੱਗ ਪਿਆ? ਗੁਰੂ ਦੀ ਮੱਤ ਉਹਦੇ 'ਚ ਪ੍ਰਵੇਸ਼ ਕਰ ਗਈ। ਇਹ ਨਹੀਂ ਕਿ ਉਹ ਸਿੱਖ ਸਤਿਗੁਰੂ ਹੋ ਗਿਆ, ਨਹੀਂ, ਸਿੱਖ ਵਿੱਚ ਸਤਿਗੁਰੂ ਵਰਤਣ ਲੱਗ ਪਿਆ, ਕਿਉਂਕਿ ਗੁਰੂ ਦੀ ਮੱਤ ਵਰਤਣ ਲੱਗ ਪਈ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਤੋ ਵਾਰੈ, ਗੁਰਸਿੱਖਾਂ ਵਿੱਚ ਸਤਿਗੁਰੂ ਵਰਤਣ ਦਾ ਭਾਵ ਹੈ, ਗੁਰੂ ਦੀ ਮੱਤ ਗੁਰਸਿੱਖਾਂ ਵਿੱਚ ਪੱਕੀ ਹੋ ਗਈ ਹੈ, ਇਸ ਲਈ ਉਹ ਗੁਰਸਿੱਖ ਜਿਹੜਾ ਉਹਦੇ ਵਿੱਚੋਂ ਸਤਿਗੁਰੂ ਦੀ ਮੱਤ ਹੁਣ ਪ੍ਰਗਟ ਹੋਣ ਲੱਗ ਪਈ। ਇੱਕ ਪੌੜੀ ਕਈ ਵਾਰ ਤੁਸੀਂ ਸੁਣਦੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਗੁਰਮਤ, ਜੇ ਤਾਂ ਮਨ ਤੇ ਮੁੱਖ ਇੱਕ ਬਰਾਬਰ ਹੋ ਜਾਣ, ਉਹਨੂੰ ਬ੍ਰਹਮ ਗਿਆਨੀ ਕਿਹਾ, ਔਰ ਸਤਸੰਗ ਉਹ ਸ਼ਬਦ ਵਿੱਚ ਪਾਤਸ਼ਾਹ ਕਹਿੰਦੇ ਨੇ ਭਾਈ ਧਨ ਧਨ ਭਾਗ ਤਿੰਨਾ ਸੰਤ ਜਨ, ਕਹਿੰਦੇ ਉਹਨਾਂ ਸੰਤਾਂ ਦੇ ਭਾਗ ਧਨ ਧਨ ਕਿਹਨਾਂ ਦੇ, ਜੋ ਹਰ ਨਮ ਹਰ ਮੁੱਖ ਕਹਿੰਦੇ ਆ, ਜਿਹੜੇ ਮੁੱਖ ਤੋਂ ਵਾਹਿਗੁਰੂ ਜਪਦੇ ਨੇ, ਨਾਮ ਜਪਦੇ ਨੇ। ਤਨ ਤਨ ਭਾਗ ਤਿਨਾ ਭਗਤ ਜਨਾ, ਜੋ ਹਰ ਨਮ ਹਰ ਮੁਖ ਕਹਿਤੇ, ਤਨ ਤਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤੇ। ਤਨ ਤਨ ਭਾਗ ਤਿਨਾ ਗੁਰਮੁਖਾਂ, ਗੁਰਮੁਖਾਂ ਦੇ ਭਾਗ ਕਿਉਂ ਵੱਡੇ? ਕਹਿੰਦੇ ਭਾਈ ਉਹ ਗੁਰਸਿੱਖ ਲੈ ਮਨ ਜਿਣਤੇ ਆ, ਗੁਰੂ ਦੀ ਸਿੱਖਿਆ ਗੁਰੂ ਦੀ ਮੱਤ ਲੈ ਕੇ
ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਮਨ ਤਾਂ ਬਹੁਤ ਕੁਝ ਕਹਿੰਦਾ ਹੈ, ਸਾਰੀਆਂ ਗੱਲਾਂ ਮਨ ਦੀਆਂ ਮੰਨੋਗੇ ਤਾਂ ਜੀਵਨ ਭ੍ਰਿਸ਼ਟ ਹੋ ਜਾਏਗਾ। ਸਾਰੀਆਂ ਗੱਲਾਂ ਮਨ ਦੀਆਂ ਮੰਨਾਂਗੇ ਇਹ ਜੀਵਨ ਭ੍ਰਿਸ਼ਟ ਹੋ ਜਾਏਗਾ। ਇੱਕ ਮਹਾਂਪੁਰਸ਼ਾਂ ਦੇ ਮੈਂ ਦਰਸ਼ਨ ਕੀਤੇ, ਉਹਨਾਂ ਤੋਂ ਸੇਵਾਦਾਰਾਂ ਨੇ ਸਵਾਲ ਕੀਤਾ, ਕਹਿੰਦੇ ਜੀ ਮਨ 'ਚ ਫੁਰਨੇ ਬਹੁਤ ਆਉਂਦੇ। ਉਹ ਕਹਿੰਦੇ ਬੇਟਾ ਮਨ ਦਾ ਕੀ ਹੈ, ਇਹ ਤਾਂ ਸੋਚਦਾ ਰਹਿੰਦਾ, ਬਹੁਤ ਕੁਝ ਕਹਿੰਦਾ। ਕਹਿੰਦੇ ਤਨ ਨੂੰ ਸੰਭਾਲ ਕੇ ਰੱਖੋ, ਮਨ ਦਾ ਕੀ ਹੈ, ਇਹ ਤਾਂ ਬਹੁਤ ਕੁਝ ਕਹਿੰਦਾ, ਇਹਦੇ ਮਗਰ ਨਾ ਲੱਗਿਓ। ਗੁਰਮੁਖ ਕੌਣ ਹੈ, ਜਿਹਨੇ ਗੁਰੂ ਦੀ ਸਿੱਖਿਆ ਨਾਲ ਮਨ ਨੂੰ ਜਿੱਤ ਲਿਆ। ਮਨ ਤਾਂ ਕਹਿ ਰਿਹਾ ਬਹੁਤ ਕੁਝ, ਮਨ ਤਾਂ ਕਹਿੰਦਾ ਵੀ ਦੂਜੇ ਵਾਲੀ ਰੇਂਜ ਰੋਵਰ ਮੇਰੇ ਕੋਲ ਆ ਜਾਏ, ਮਨ ਤੇ ਕਹਿੰਦਾ ਉਹਦੇ ਵਾਲਾ ਉਦਾਂ ਮੇਰੇ ਕੋਲ ਆ ਜਾਏ, ਮਨ ਤੇ ਕਹਿੰਦਾ ਵੀ ਗੁਆਂਢੀ ਦੀ ਦੁਕਾਨ ਨਾ ਚੱਲੇ ਮੇਰੀ ਚੱਲ ਪਵੇ। ਮਨ ਤਾਂ ਬਹੁਤ ਕੁਝ ਕਹਿੰਦਾ, ਪਰ ਪਾਤਸ਼ਾਹ ਕਹਿੰਦੇ ਮਨ ਨੂੰ ਜਿੱਤਣਾ ਭਾਈ ਕਿਵੇਂ। ਤਨ ਤਨ ਭਾਗ ਤਿਨ ਗੁਰਮੁਖ, ਜੋ ਗੁਰਸਿੱਖ ਲੈ ਮਨ ਜਿਣ ਤੇ। ਫਿਰ ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਆਪਣੇ ਵੱਲ ਇਸ਼ਾਰਾ ਕੀਤਾ, ਪਤਾ ਕੀ ਕਿਹਾ, ਕਹਿੰਦੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਸੰਤ, ਭਗਤ, ਗੁਰਮੁਖ, ਸਾਧ, ਸਾਰਿਆਂ ਨਾਲੋਂ ਵੱਡੇ ਭਾਗ ਕਿਹਨਾਂ ਦੇ, ਗੁਰਸਿੱਖਾਂ ਦੇ। ਆਖੋ ਸਤਨਾਮ ਸ੍ਰੀ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਮਹਾਰਾਜ ਕਿਉਂ ਆ ਵੱਡੇ ਭਾਗ, ਕਹਿੰਦੇ ਗੁਰਸਿੱਖ ਨੇ ਕਰਨਾ ਹੀ ਨਹੀਂ ਕੁਛ, ਗੁਰਸਿੱਖ ਨੇ ਕੁਛ ਨਹੀਂ ਕਰਨਾ, ਇੱਕ ਕੰਮ ਕਰਨਾ, ਬਸ ਗੁਰੂ ਦੀ ਸ਼ਰਨ ਵਿੱਚ ਬਹਿ ਕੇ ਆਪਣੇ ਆਪ ਨੂੰ ਸਮਰਪਣ ਕਰ ਦੇਣਾ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤੇ ਆ। ਗੁਰਸਿੱਖ ਨੇ ਕਰਨਾ ਇੱਕੋ ਹੀ ਕੰਮ ਹੈ, ਉਹਨੇ ਗੁਰੂ ਨੂੰ ਕਹਿਣਾ ਮੇਰਾ ਮੁਜਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇੱਥੋਂ ਹੀ ਗੁਰਸਿੱਖ ਦੇ ਵੱਡੇ ਭਾਗ, ਉਹਨੇ ਸਬਰ ਰੱਖ ਕੇ ਕਹਿਣਾ ਦਾਤਾ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਜੋ ਕਿਛ ਕੀਆ ਸੋ ਹਰ ਕੀਆ, ਭੈਓ ਕਬੀਰ ਕਬੀਰ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਤੇ। ਉਹਨੇ ਰੋਜ਼ ਕਹਿਣਾ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ, ਰੱਖੋ ਸ਼ਰਮਾ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰਚਰਣੀ ਸਿੱਖ ਪੜਦੇ। ਉਹਨੇ ਜੀਵਨ ਵੀ ਉੱਚਾ ਰੱਖਣਾ, ਪੜ੍ਹਨਾ ਵੀ ਹੈ, ਬਾਣੀ ਵੀ ਪੜ੍ਹਨੀ, ਉਪਦੇਸ਼ ਵੀ ਪੜ੍ਹਨਾ, ਮਨ 'ਚ ਵੀ ਵਸਾਉਣਾ, ਆਚਰਣ ਵੀ ਉੱਚਾ ਰੱਖਣਾ, ਸੱਤ ਦੇ ਰਾਹ 'ਤੇ ਵੀ ਤੁਰਨਾ, ਪਰ ਰੋਜ਼ ਗੁਰੂ ਅੱਗੇ ਹੱਥ ਜੋੜ ਕੇ ਸ਼ਾਮਾਂ ਨੂੰ ਕਹਿਣਾ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ। ਆਖੋ ਨਾ ਹੋ ਜਤੀ ਸਤੀ ਨਹੀਂ, ਮੂਰਖ ਮੁਗਦਾ ਜਨਮ ਪਿਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੋਂ ਨਾਹੀ। ਇਹ ਗੱਲ ਗੁਰਸਿੱਖ ਅੰਦਰੋਂ ਕਹਿਣ ਲੱਗ ਜਾਏ ਤਾਂ ਫਿਰ ਸਭ ਤੋਂ ਵੱਡੇ ਭਾਗ ਗੁਰਸਿੱਖਾਂ, ਜੋ ਗੁਰਚਰਣੀ ਸਿੱਖ ਪੜ੍ਹਦੇ ਆ, ਸਿੱਖ ਗੁਰੂ ਅੱਗੇ ਅਰਦਾਸ ਕਰੇ ਇਸ ਗੱਲ ਲਈ ਕਿ ਹੇ ਵਾਹਿਗੁਰੂ ਜੀ, ਜਿਵੇਂ ਤੁਹਾਨੂੰ ਪਾਉਂਦਾ ਤਿਵੇਂ ਰੱਖ ਲਿਓ, ਬਸ ਜਿਵੇਂ ਤੁਹਾਨੂੰ ਪਾਉਂਦਾ ਤਿਵੇਂ ਰੱਖ ਲਿਓ। ਅੱਜ ਇੱਕ ਬੱਚੀ ਦਾ ਹੁਣ ਜਦੋਂ ਮੈਂ ਤੁਰਨ ਲੱਗਾ ਫੋਨ ਆਇਆ, ਕਹਿੰਦੀ ਬਾਬਾ ਜੀ, ਅੰਕਲ ਜੀ, ਮੈਂ ਇੱਕ ਬੇਨਤੀ ਕਰਨੀ, ਮੇਰੇ ਲਈ ਅਰਦਾਸ ਕਰੋਗੇ? ਮੈਂ ਕਿਹਾ ਪੁੱਤ ਜ਼ਰੂਰ ਕਰਾਂਗੇ, ਜੇ ਕਰਨ ਵਾਲੀ ਹੋਈ ਦੱਸ। ਕਹਿੰਦੀ ਅੰਕਲ ਜੀ, ਮੈਂ ਕਨੇਡਾ ਜਾਣਾ। ਅੱਜ ਤੱਕ ਲੋਕ ਸਾਤੋਂ ਕਨੇਡਾ ਜਾਣ ਲਈ ਅਰਦਾਸ ਕਰਾਉਂਦੇ, ਪਰ ਉਹ ਬੱਚੀ ਦੀ ਅਰਦਾਸ ਸੁਣਿਓ। ਇਹ ਨਹੀਂ ਕਿਹਾ ਵੀ ਮੇਰੇ ਲਈ ਕਨੇਡਾ ਜਾਣ ਲਈ ਅਰਦਾਸ ਕਰ ਦਿਓ, ਮੇਰੇ ਆਈਲੈਟਸ ਦੇ ਨੰਬਰ ਆ ਜਾਣ, ਮੇਰਾ ਵੀਜ਼ਾ ਲੱਗ ਜਾਏ, ਮੇਰੀ ਫਾਈਲ ਲੱਗੀ ਹੋਈ ਹੈ ਨਾ। ਕਹਿੰਦੀ ਅੰਕਲ ਜੀ, ਮੈਂ ਨਾ ਕਨੇਡਾ ਜਾਣਾ, ਵੀਜ਼ਾ ਲੱਗਿਆ ਹੋਇਆ, ਮੈਂ ਇੱਕ ਦੋ ਦਿਨਾਂ ਨੂੰ ਚਲੇ ਜਾਣਾ, ਮੇਰੇ ਲਈ ਅਰਦਾਸ ਕਰਿਓ। ਮੈਂ ਨਾ ਅੰਮ੍ਰਿਤ ਛਕਿਆ ਹੋਇਆ, ਮੈਂ ਕੇਸਕੀ ਸਜਾਈ ਹੋਈ ਹੈ, ਮੇਰੇ ਲਈ ਅਰਦਾਸ ਕਰਿਓ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਵੀ ਮੇਰੇ ਨਾਲ ਰਹਿਣ, ਮੈਂ ਰਹਿਤ ਵਿੱਚ ਕਨੇਡਾ ਵੀ ਪੱਕੀ ਰਵਾਂ। ਕਹਿੰਦੀ ਅਰਦਾਸ ਕਰਿਓ, ਮੇਰਾ ਮਨ ਨਾ ਡੁੱਲੇ ਉੱਥੇ। ਕਿਉਂ ਭਾਈ, ਉਹ ਦੇਸ਼ ਇੱਦਾਂ ਦਾ, ਉੱਥੇ 95-99% ਲੋਕ ਤੁਹਾਨੂੰ ਇੱਦਾਂ ਦੇ ਘੁੰਮਦੇ ਨਜ਼ਰ ਆਉਣੇ ਆ,
ਉੱਥੇ ਖਾਲਸਾ ਤਾਂ ਗੁਰੂ ਦਾ ਸਿੱਖ ਫਿਰ ਇਕੱਲਾ ਹੀ ਘੁੰਮਦਾ ਹੈ, ਤਾਂ ਕਈ ਵਾਰ ਬੱਚੀਆਂ ਨੇ ਬੱਚੀ ਨੂੰ ਰਹਿ ਕੇ ਹੋ ਜਾਂਦਾ। ਉਹ ਕਹਿੰਦੀ ਮੇਰੇ ਲਈ ਅਰਦਾਸ ਕਰਿਓ, ਦਸਵੇਂ ਪਾਤਸ਼ਾਹ ਉੱਥੇ ਵੀ ਮੇਰੇ ਨਾਲ ਰਹਿਣ। ਮੈਂ ਉਹਨੂੰ ਪਿਆਰ ਨਾਲ ਕਿਹਾ ਪੁੱਤ ਜ਼ਰੂਰ ਅਰਦਾਸ ਕਰਾਂਗੇ, ਔਰ ਤੂੰ ਵਿਸ਼ਵਾਸ ਰੱਖੀ ਮੇਰਾ ਕਲਗੀਆਂ ਵਾਲਾ ਉੱਥੇ ਵੀ ਤੇਰੇ ਨਾਲ ਰਹੇਗਾ। ਰੋਜ਼ ਗੁਰੂ ਨੇ ਸਾਨੂੰ ਪੜ੍ਹਨ ਲਈ ਐਵੇਂ ਨਹੀਂ ਦਿੱਤਾ ਹੋਇਆ, ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਪੰਗੰਗ ਬਿਪੂਤੇ, ਕੋਈ ਮੰਗੇ ਸਹੀ ਗੁਰੂ ਦੇ ਕੋਲ। ਪਰ ਸਿੱਖ ਅਰਦਾਸ ਕਰੇ ਫਿਰ ਉਹਦੇ ਵੱਡੇ ਭਾਗ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰਚਰਣੀ ਸਿੱਖ ਪੜ੍ਹਦੇ ਹਨ ਉਹਨੇ ਗੁਰੂ ਦੇ ਚਰਨਾਂ ਵਿੱਚ ਪੈ ਕੇ ਕੋਈ ਅਰਦਾਸ ਕਰਨੀ। ਆਪਾਂ ਵੀ ਆਪਣੇ ਲਈ ਆਪਣੇ ਬੱਚਿਆਂ ਲਈ ਇਹ ਜ਼ਰੂਰ ਅਰਦਾਸ ਕਰਿਓ, ਚਿੱਤ ਜੋੜ ਕੇ ਸਿੱਖ ਕਵੇ ਕਿ ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਹਰ ਪ੍ਰਭ ਤੇਰਿਆ, ਜਿਉਂ ਜਾਨੋ ਜੀ ਕਿਤੇ ਗਣੋ ਅਸੰਖ ਅਵਗਣ ਮੇਰਿਆ, ਕਿਤੇ ਗਣੋ ਅਸੰਖ ਅਵਗਣ ਮੇਰਿਆ, ਕਿਤੇ ਗਣੋ ਅਵਗਣ ਮੇਰਿਆ, ਕਿਤੇ ਗਣੋ ਜੀ ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਹਰ ਪ੍ਰਭ ਤੇਰਿਆ, ਜਿਉਂ ਜਾ। ਜਿੰਨੇ ਤੁਸੀਂ ਬੈਠੇ ਸਾਰੇ ਨਹੀਂ ਬੋਲਦੇ, ਕਰੋ ਅਰਦਾਸ ਪਾਤਸ਼ਾਹ ਨੇ ਤਾਂ ਸਿੱਧਾ ਹੀ ਲਾਈਵ ਚੱਲ ਰਿਹਾ, ਲਾਈਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਰੱਬ ਨਾਲ ਲਾਈਵ ਹੋ ਜਾਈਦਾ। ਸਿੱਧਾ ਕਹੋ ਅੰਦਰੋਂ ਚਿੱਤ ਜੋੜ ਕੇ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਹਰ ਪ੍ਰਭ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ, ਕਿਤੇ ਗਣੋ ਅਸੰਖ ਅਵਗਣ ਮੇਰਿਆ, ਕਿਤੇ ਗਣੋ ਅਸੰਖ ਅਵਗਣ ਮੇਰਿਆ, ਕਿਤੇ ਗਣੋ ਅਵਗਣ, ਕਿਤੇ ਗਣੋ ਅਸੰਖ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਰੱਖ ਹਰ ਪ੍ਰਭ ਤੇਰਿਆ, ਜਿਉਂ ਜਾਨੋ ਤਿਉਂ ਰੱਖ, ਜਿਉਂ ਜਾਨੋ ਤਿਉਂ ਹਰ ਪ੍ਰਭ ਤੇਰਿਆ। ਪਾਤਸ਼ਾਹ ਜਿਵੇਂ ਤੁਹਾਨੂੰ ਪਾਉਂਦਾ ਤਿਵੇਂ ਰੱਖ ਲਓ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰਚਰਣੀ ਸਿੱਖ ਪੜ੍ਹਦੇ ਆ, ਜਿਹੜੇ ਗੁਰੂ ਚਰਨਾਂ ਵਿੱਚ ਪੈ ਗਏ ਸਮਰਪਣ ਹੋ ਗਏ। ਕਦੇ ਤੁਸੀਂ ਵੇਖਿਓ ਦਲਦਲ ਵਿੱਚ ਕਹਿੰਦੇ ਉਹ ਬੰਦਾ ਡੁੱਬਦਾ ਜਿਹੜਾ ਪੈਰਾਂ ਭਰ ਖੜਿਆ ਰਹੇ, ਜਿਹੜਾ ਪੈਰ ਛੱਡ ਦੇਵੇ ਨਾ ਸਿੱਧਾ ਸਪਾਰ ਪੈ ਜਾਏ, ਉਹ ਦਲਦਲ ਉਹਨੂੰ ਡੋਬਦੀ ਨਹੀਂ ਹੈ। ਦਲਦਲ ਉਹਨੂੰ ਡੋਬਦੀ ਹੈ ਜਿਹੜਾ ਪੈਰਾਂ ਭਾਰ ਖੜਿਆ, ਕਿਉਂ ਪੈਰ ਹਲਾਉਣੇ ਉਹਨਾਂ ਥੱਲੇ ਜਾਈ ਜਾਣਾ। ਇਹ ਸੰਸਾਰ ਦੀ ਦਲਦਲ ਵਿੱਚੋਂ ਹੀ ਉਹ ਬਾਹਰ ਨਿਕਲਦਾ ਜਿਹੜਾ ਗੁਰੂ ਅੱਗੇ ਆਪਾਂ ਸਮਰਪਣ ਕਰਦਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈ ਹੈ, ਕੋਲ ਕਿਸੇ ਚੀਜ਼ ਦਾ ਮਾਣ ਨਾ ਹੋਵੇ ਕਿ ਮੇਰਾ ਤਨ ਤਕੜਾ ਹੈ, ਤਨ ਸੋਹਣਾ ਹੈ, ਮੇਰੇ ਕੋਲ ਧਨ ਬਹੁਤ ਹੈ, ਨਾ ਜੀ ਮੈਂ ਤੇ ਮਨ ਦਾ ਬਹੁਤ ਸੱਚਾ ਬੰਦਾ, ਇਹ ਵੀ ਮਾਣ ਨਾ ਹੋਵੇ। ਇਹ ਵੀ ਨਾ ਹੋਵੇ ਵੀ ਮੇਰੇ ਮਨ 'ਚ ਤਾਂ ਮੈਲ ਹੀ ਨਹੀਂ ਕਿਸੇ ਲਈ, ਇਹ ਵੀ ਡੋਬ ਲੈਂਦਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਭਾਈ। ਜੇ ਇਹ ਨਾ ਸੌਂਪਿਆ ਫਿਰ ਪਾਤਸ਼ਾਹ ਕਹਿੰਦੇ ਨੇ ਇਹ ਸਭ ਕੋਈ ਭਾਈ ਮੈਂ ਅੱਖੀਂ ਵੇਖਿਆ। ਮਹਾਰਾਜ ਕੀ ਵੇਖਿਆ? ਕਹਿੰਦੇ ਤਿਤ ਸਰਵਣ ਭਈ ਲੈ ਨਿਵਾਸਾ,
ਪਾਣੀ ਪਾਵਕ ਤਿਨੈ ਕੀਆ ਪੰਕਜ ਮੋ ਪਗ ਨਹੀਂ ਚੱਲ ਹਮ ਦੇਖਾ ਤੈ ਡੋਵੀ ਅਲੇ। ਕਹਿੰਦੇ ਮੇਰੇ ਦੇਖਦਿਆਂ ਦੇਖਦਿਆਂ ਡੁੱਬ ਗਈ ਹੈ ਦੁਨੀਆ, ਭਾਈ ਇਹਤੋਂ ਬਚਣੇ ਫਿਰ ਗੁਰੂ ਅੱਗੇ ਸਮਰਪਣ ਹੋ ਜਾਓ। ਸਾਧੂ ਆਪਣਾ ਆਪ ਪਤਾ ਕਿਵੇਂ ਬਚਾ ਲੈਂਦਾ? ਇੱਕ ਤਾਂ ਉਹ ਸਬਰ ਤੋਂ ਭਗਤੀ ਸ਼ੁਰੂ ਕਰਦਾ, ਕਿਸੇ ਅੱਗੇ ਹੱਥ ਨਹੀਂ ਫੈਲਾਉਂਦਾ। ਇਤਿਹਾਸ ਕਹਿੰਦਾ ਜਿਹੜੇ ਪੀਰ ਦਸਤਗੀਰ ਬਹਿਲੋਲ ਨੂੰ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਤ ਬਖਸ਼ਿਸ਼ ਕੀਤੀ ਸੀ, ਜਿਹੜਾ ਤਕਰਾਰ ਕਰਨ ਆਇਆ ਸੀ ਨਾ, ਉੱਠ ਕੇ ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਤਾਈ ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਕੀ ਅੱਤ ਚੱਕੀ ਹੈ ਤੁਸੀਂ, ਤਕਰਾਰ ਕਰਨ ਆਇਆ ਸਿੱਧਾ ਹੀ। ਉਸ ਪੀਰ ਬਹਿਲੋਲ ਉੱਤੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਨੇ ਐਸੀ ਨਜ਼ਰੇ ਨਾਇਤ ਕੀਤੀ, ਜਦੋਂ ਦੇ ਬੇਟੇ ਨੂੰ ਐ ਕਰੋੜਾਂ ਬ੍ਰਹਿਮੰਡ ਵਿਖਾ ਦਿੱਤੇ ਨਾ, ਆਪਣੇ ਹੱਥੀ ਪਾਤਸ਼ਾਹ ਨੇ ਉਹਨੂੰ ਕੜਾਹ ਪ੍ਰਸ਼ਾਦੀ ਦੇਖ ਦਿੱਤੀ, ਉੱਥੋਂ ਬਗਦਾਦ ਤੋਂ ਕੜਾਹ ਪ੍ਰਸ਼ਾਦ ਸ਼ੁਰੂ ਹੋਇਆ। ਉਦੋਂ ਭਰਤ ਚਕੌਲ ਪ੍ਰਸ਼ਾਦ ਦਾ ਧੁਰੋਂ ਪਤਲੋਂ ਲਈ ਕੜਾਹੀ ਉਹ ਪਾਤਸ਼ਾਹ ਦੇ ਚਰਨਾਂ ਵਿੱਚ ਢਹਿ ਪਿਆ ਔਰ ਸਤਿਗੁਰ ਨੇ ਉਹਨੂੰ ਮਤ ਬਖਸ਼ਿਸ਼ ਕੀਤੀ। ਤਿੰਨ ਦਿਨ ਮਹਾਰਾਜ ਬਗਦਾਦ ਰਹੇ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਛੱਡ ਕੇ ਨਹੀਂ ਗਿਆ। ਜਦੋਂ ਮਹਾਰਾਜ ਉੱਥੋਂ ਚੱਲਣ ਲੱਗੇ ਨਾ, ਜਿਹੜੇ ਪੱਥਰ ਉੱਤੇ ਬੈਠੇ ਸੀ ਉਹ ਸਿੱਲ ਅੱਜ ਵੀ ਪਈ ਹੈ, ਉੱਥੇ ਅਸਥਾਨ ਬਣਿਆ ਹੋਇਆ। ਜਦੋਂ ਮਹਾਰਾਜ ਜੀ ਉੱਥੋਂ ਤੁਰਨ ਲੱਗੇ ਤਾਂ ਬਹਿਲੋਲ ਪੀਰ ਦਸਤਗੀਰ ਇੰਨਾ ਅੰਦਰੋਂ ਗੁਰੂ ਦੇ ਨਾਲ ਭਿੱਜ ਗਿਆ, ਇੰਨਾ ਰੱਤੇ ਸ਼ਿਕ ਖੁਦਾਏ ਵਿੱਚ ਆ ਗਿਆ। ਉਹਨੇ ਰੱਤੇ ਹੋਏ ਨੇ ਇੱਕ ਗੱਲ ਕਹੀ, ਮਹਾਰਾਜ ਮੈਨੂੰ ਵੀ ਨਾਲ ਲੈ ਜਾਓ। ਪਾਤਸ਼ਾਹ ਨੇ ਕਿਹਾ ਨਹੀਂ ਬਹਿਲੋਲ, ਤੈਨੂੰ ਨਹੀਂ ਨਾਲ ਲਿਜਾ ਸਕਦੇ। ਕਹਿੰਦੇ ਮਹਾਰਾਜ ਮਰਦਾਨੇ ਨੂੰ ਵੀ ਰੱਖਿਆ ਹੋਇਆ, ਮਹਾਰਾਜ ਮੈਨੂੰ ਵੀ ਆਪਣਾ ਡੂਮ ਬਣਾ ਕੇ ਰੱਖ ਲਿਓ। ਸਤਿਗੁਰਾਂ ਕਿਹਾ ਨਹੀਂ ਬਹਿਲੋਲ, ਤੈਨੂੰ ਨਹੀਂ ਲਿਜਾ ਸਕਦੇ। ਕਹਿੰਦੇ ਮਹਾਰਾਜ ਜਾਂ ਤਾਂ ਫਿਰ ਨਾਲ ਲੈ ਜਾਓ, ਨਹੀਂ ਤਾਂ ਤੁਸੀਂ ਮੇਰੇ ਕੋਲ ਰਹਿ ਜਾਓ। ਜੇ ਮੈਨੂੰ ਨਾਲ ਨਹੀਂ ਉਹ ਲੈ ਕੇ ਜਾਣਾ, ਜਾਂ ਮੈਨੂੰ ਨਾਲ ਨਹੀਂ ਮੇਰੇ ਰਹਿਣਾ, ਜਾਂ ਤਾਂ ਲੈ ਜਾਓ ਜਾਂ ਫਿਰ ਰਹਿ ਜਾਓ। ਜੇ ਲੈ ਕੇ ਵੀ ਨਹੀਂ ਜਾਣਾ ਤੇ ਰਹਿਣਾ ਵੀ ਨਹੀਂ, ਮਹਾਰਾਜ ਫਿਰ ਇੱਕ ਕਿਰਪਾ ਕਰੋ, ਮੈਨੂੰ ਫੌਤ ਹੋਣ ਦਾ ਹੁਕਮ ਦਿਓ, ਮੈਨੂੰ ਮੌਤ ਦੀ ਆਗਿਆ ਦਿਓ। ਕਿੰਨਾ ਗਹਿਰਾ ਗੁਰੂ ਨਾਲ ਪਿਆਰ ਬਣ ਗਿਆ ਹੋਏਗਾ ਜਿਹੜਾ ਕਹਿੰਦਾ ਮਹਾਰਾਜ ਤੇਰੇ ਤੋਂ ਬਗੈਰ ਹੁਣ ਮੈਂ ਮਰ ਜਾਣਾ। ਉਹੀ ਬੰਦਾ ਜਿਹੜਾ ਤਿੰਨ ਦਿਨ ਪਹਿਲਾਂ ਕਹਿੰਦਾ ਸੀ ਕੀ ਅੱਤ ਚੱਕੀ ਹੋਈ ਹੈ ਤੁਸੀਂ, ਕੀਰਤਨ ਕਰ ਰਹੇ ਹੋ। ਗੁਰੂ ਨਾਨਕ ਨਿਰੰਕਾਰ ਨੇ ਪਾਤਸ਼ਾਹ ਨੇ ਨਜ਼ਰ ਕੀਤੀ ਬਹਿਲੋਲ ਉੱਤੇ, ਹੁਣ ਉਹ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਝੁੱਕ ਗਿਆ। ਕਹਿੰਦਾ ਮਹਾਰਾਜ ਫੌਤ ਹੋਣ ਦਾ ਹੁਕਮ ਦਿਓ, ਮੌਤ ਦੀ ਆਗਿਆ ਦਿਓ। ਪਾਤਸ਼ਾਹ ਨੇ ਕਿਹਾ ਨਹੀਂ। ਉੱਥੇ ਹਜ਼ੂਰ ਨੇ ਜਨਮ ਸਾਖੀ ਵਿੱਚ ਲਿਖਿਆ ਹੋਇਆ, ਪਾਤਸ਼ਾਹ ਨੇ ਬਚਨ ਕਹਿ, ਬਹਿਲੋਲ ਦਸਤਗੀਰ 60 ਸਰਦ ਤੈਨ ਤੇ ਟਿਕ ਰਹੇ ਹੋ, ਅਜੇ ਤੂੰ 60 ਸਰਦੀਆਂ ਜਿਉਂਦਾ ਰਹਿਣਾ, ਭਾਵ 60 ਸਾਲ ਤੇਰੀ ਉਮਰ ਹੈ ਅਜੇ, ਅਜੇ ਤੂੰ 60 ਸਾਲ ਹੋਰ ਜੀ। ਉਹ 100 ਸਾਲ ਤੋਂ ਕਈ ਵਧੀਕ ਹੋ ਕੇ ਮਰਿਆ, ਜਦੋਂ 60 ਸਾਲ ਉੱਥੇ ਰਿਹਾ ਨਾ, ਬਜ਼ੁਰਗ ਹੋ ਗਿਆ, ਬਿਰਧ ਹੋ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਸੇ ਸਿੱਲ ਕੋਲ ਬੈਠਾ ਰਿਹਾ। ਕਹਿੰਦੇ ਬਗਦਾਦ ਦਾ ਬਾਦਸ਼ਾਹ ਉਹਦੇ ਕੋਲ ਆਇਆ, ਕਈ ਕਈ ਦਿਨ ਉਹ ਅੱਖਾਂ ਨਹੀਂ ਸੀ ਖੋਲਦਾ, ਸਿਰ ਨਹੀਂ ਸੀ ਚੁੱਕਦਾ, ਜ਼ੁਬਾਨ ਤੋਂ ਨਹੀਂ ਸੀ ਬੋਲਦਾ। ਬਗਦਾਦ ਦਾ ਬਾਦਸ਼ਾਹ 3 ਦਿਨ ਆ ਕੇ ਬੈਠਾ ਰਿਹਾ। ਤੁਹਾਨੂੰ ਪਤਾ ਇਰਾਕ ਦੀ ਰਾਜਧਾਨੀ ਹੈ ਬਗਦਾਦ। ਉਹ 3 ਦਿਨ ਅੱਗੇ ਬੈਠਾ ਰਿਹਾ ਆਪਣੇ ਅਭਿਮਾਨ ਵਿੱਚ, ਹੰਕਾਰ ਵਿੱਚ, ਕਿ ਮਿੱਤੋਂ ਕੁਝ ਮੰਗੇ ਫਕੀਰ। ਅਤੇ ਫਕੀਰ ਨੇ ਅੱਖਾਂ ਵੀ ਨਹੀਂ ਉੱਪਰ ਚੁੱਕੀਆਂ, ਸਿਰ ਵੀ ਨਹੀਂ ਚੁੱਕਿਆ, ਬੋਲਿਆ ਵੀ ਨਹੀਂ। 3 ਦਿਨ ਤੁਰਨ ਲੱਗਿਆ ਉਹ ਚੇਲਿਆਂ ਨੂੰ ਕਹਿ ਗਿਆ, ਕਹਿੰਦਾ ਜਦੋਂ ਫਕੀਰ ਬੋਲੇ ਤਾਂ ਕਹਿੰਦਾ ਮੇਰੇ ਵੱਲੋਂ ਕਹਿ ਦਿਓ, ਜੋ ਚਾਹੀਦਾ ਮੈਂ ਉਹ ਦੇਣ ਆਇਆ ਸੀ, ਇਹਨੂੰ ਚਾਹੀਦਾ ਇੱਥੇ 24 ਘੰਟੇ ਲੰਗਰ ਦੀ ਵਿਵਸਥਾ ਕਰ ਦਾਂਗਾ, ਇਸ ਜਗ੍ਹਾ ਉੱਤੇ ਪੱਕੇ ਮਹਿਲ ਪਾ ਦਾਂਗਾ। ਤਾਂ ਪੀਰ ਦਸਤਗੀਰ ਬਹਿਲੋਲ ਨੂੰ ਬੜਾ ਕੁਝ ਕਹਿ ਕੇ ਚਲਾ ਗਿਆ। ਜਦੋਂ 3-4 ਦਿਨ ਉਹਦੀਆਂ ਅੱਖਾਂ ਖੁੱਲੀਆਂ ਤਾਂ ਉਹਦੇ ਮੁਰੀਦ ਕਹਿੰਦੇ ਨੇ, ਕਹਿੰਦੇ ਜੀ ਬਗਦਾਦ ਦਾ ਬਾਦਸ਼ਾਹ ਆਇਆ ਸੀ। ਹੱਸ ਪਿਆ, ਕਹਿੰਦਾ ਕੀ ਕਹਿੰਦਾ ਸੀ? ਕਹਿੰਦੇ ਜੀ ਉਹ ਕਹਿੰਦਾ ਸੀ ਮੰਗੇ ਕੀ ਚਾਹੀਦਾ, ਪੱਕੇ ਮਕਾਨ ਮਹਿਲ ਬਣਾ ਦਾਂ ਇੱਥੇ, 24 ਘੰਟੇ ਲੰਗਰ ਦੀ ਵਿਵਸਥਾ ਕਰਦਾ, ਜੋ ਚਾਹੀਦਾ ਇਹ ਸਾਰੀ ਇਸ ਜ਼ਮੀਨ ਬਗਦਾਦ ਦੀ ਪੀਰ ਬਹਿਲੋਲ ਦੇ ਨਾਲ ਲਾ ਦਾਂ, ਉਹਦੇ ਨਾਮ 'ਤੇ ਲਗਾ ਦਾਂ। ਅਤੇ ਉਹ ਪੀਰ ਦਸਤਗੀਰ ਬਹਿਲੋਲ ਹੱਸ ਪਿਆ, ਕਹਿੰਦਾ ਭਾਈ ਸਾਨੂੰ ਤਾਂ ਸੁਰਤ ਨਹੀਂ ਹੈ ਕਿ ਉਹ ਆਇਆ ਸੀ, ਪਰ ਇਹ ਦੱਸੋ
ਜਦੋਂ ਬਾਦਸ਼ਾਹ ਅੱਗੇ ਬੈਠਾ ਸੀ ਆਫਰ ਲੈ ਕੇ, ਉਦੋਂ ਮੈਂ ਕਿਵੇਂ ਬੈਠਾ ਸੀ? ਉਹ ਕਹਿੰਦੇ ਜੀ ਤੁਸੀਂ ਉਹ ਪੱਥਰ ਦੇ ਨਾਲ ਢਾਸਣਾ ਲਾਇਆ ਹੋਇਆ ਸੀ ਪਿੱਛੇ ਨੂੰ ਏਦਾਂ, ਜਿਹੜੇ ਪੱਥਰ 'ਤੇ ਗੁਰੂ ਨਾਨਕ ਸਾਹਿਬ ਬੈਠੇ। ਕਹਿੰਦੇ ਤੁਹਾਡੇ ਪੈਰ ਲੱਤਾਂ ਜਿਹੜੀਆਂ ਮੋਹਰ ਨੂੰ ਤੁਸੀਂ ਪਸਾਰੀਆਂ ਹੋਈਆਂ ਸੀ, ਤੁਹਾਡੇ ਹੱਥ ਇੱਦਾਂ ਜੁੜੇ ਹੋਏ ਸੀ। ਕਹਿੰਦੇ ਮੈਂ ਸਰੀਰ ਦੀ ਕਿਹੜੀ ਮੁਦਰਾ ਵਿੱਚ ਬੈਠਾ ਸੀ? ਕਹਿੰਦੇ ਪੱਥਰ ਨਾਲ ਸਹਾਰਾ ਲਾਇਆ ਹੋਇਆ ਸੀ, ਲੱਤਾਂ ਪੈਰ ਮੋਹਰ ਨੂੰ ਪਸਾਰੇ ਹੋਏ ਸੀ, ਹੱਥ ਜੁੜੇ ਹੋਏ ਸੀ, ਅਤੇ ਖਿੜਖਿੜਾ ਕੇ ਹੱਸ ਪਿਆ। ਕਹਿੰਦਾ ਇਹੀ ਫਕੀਰੀ ਦੀ ਨਿਸ਼ਾਨੀ ਹੈ। ਜਿਹੜਾ ਫਕੀਰ ਕਿਸੇ ਰਾਜੇ ਅੱਗੇ ਹੱਥ ਅੱਡਣ ਲੱਗ ਜਾਏ, ਉਹਦੀ ਫਕੀਰੀ ਦੇ ਪੈਰ ਪਸਰਨੇ ਬੰਦ ਹੋ ਜਾਂਦੇ ਨੇ। ਮੈਂ ਤਾਂ ਪੈਰ ਪਸਾਰ ਕੇ ਬੈਠਾ ਸੀ, ਜਿਹੜੇ ਫਕੀਰ ਦੇ ਹੱਥ ਬੰਦਿਆਂ ਅੱਗੇ ਅੱਡਣ ਲੱਗ ਜਾਏ, ਉਹਦੀ ਫਕੀਰੀ ਵਧਣੀ ਬੰਦ ਹੋ ਜਾਂਦੀ ਹੈ, ਉਹਦੇ ਫਕੀਰੀ ਦੇ ਪੈਰ ਰੁਕ ਜਾਂਦੇ ਨੇ। ਫਕੀਰਾਂ ਦੀ ਫਕੀਰੀ ਸਦੀਆਂ ਤੱਕ ਤਾਂ ਚੱਲਦੀ ਹੈ ਜਿਹੜਾ ਸਿਰਫ ਰੱਬ ਅੱਗੇ ਹੱਥ ਜੋੜੇ, ਉਹਦੇ ਪੈਰਾਂ ਦੀ ਫਕੀਰੀ ਵੱਧਦੀ ਹੈ। ਫਕੀਰ ਸਬਰ ਵਿੱਚ ਰਹਿੰਦਾ, ਸਬਰ ਤੋਂ ਭਗਤੀ ਦਾ ਮੁੱਢ ਸ਼ੁਰੂ ਹੁੰਦਾ। ਸਬਰ ਫਿਰ ਤਿਆਗ, ਸਬਰ ਅੰਦਰ ਸਾਬਰੀ ਤੰਨੇ ਵਹਿ ਜਾ ਲੈਣ। ਉਹ ਜਦੋਂ ਤਿਆਗ ਕਰਨ 'ਤੇ ਆਉਂਦਾ, ਆਪਣੀ ਮਰਜ਼ੀ ਨਾਲ ਆਪਣਾ ਸਰੀਰ ਤਿਆਗ ਦਿੰਦਾ। ਇਤਿਹਾਸ ਵਿੱਚ ਕਈ ਇਸ ਤਰ੍ਹਾਂ ਦੀਆਂ ਉਦਾਹਰਨਾਂ ਜਿਹੜੀਆਂ ਮੈਂ ਤੁਹਾਡੇ ਸਮਕਸ਼ ਰੱਖ ਦਿੰਦਾ। ਇੱਕ ਤਾਂ ਭਾਈ ਸਾਹਿਬ ਭਾਈ ਵਿਧੀ ਚੰਦ ਜੀ ਬ੍ਰਹਮ ਗਿਆਨ ਅਵਸਥਾ ਵਿੱਚ ਚਲੇ ਗਏ, ਆਪਣੀ ਮਰਜ਼ੀ ਨਾਲ ਜਾ ਕੇ ਦਿਓਬੰਦ ਸਰੀਰ ਛੱਡਿਆ। ਜਦੋਂ ਤੁਸੀਂ ਯੂਪੀ ਜਾਓਗੇ, ਸਹਾਰਨਪੁਰ ਲੰਘੋਗੇ, ਸੱਜੇ ਹੱਥ ਬਹੁਤ ਵੱਡਾ ਮੁਸਲਮਾਨਾਂ ਦਾ ਸ਼ਹਿਰ ਆਉਂਦਾ, ਉੱਥੇ ਯੂਨੀਵਰਸਿਟੀ ਹੈ ਉਹਨਾਂ ਦੀ, ਮੁਸਲਿਮ ਯੂਨੀਵਰਸਿਟੀ, ਇਸਲਾਮ ਦੀ ਸਭ ਤੋਂ ਵੱਡੀ ਉਹ ਇੰਡੀਆ ਵਿੱਚ ਉਹਨਾਂ ਦੀ ਉੱਥੇ ਯੂਨੀਵਰਸਿਟੀ ਬਣੀ ਹੋਈ ਹੈ। ਦਿਓਬੰਦ ਸਿੱਖਿਆ ਦਾ ਕੇਂਦਰ ਰਿਹਾ। ਉਸ ਜਗ੍ਹਾ ਉੱਤੇ ਇੱਕ ਪੀਰ ਨਾਲ ਵਾਅਦਾ ਕੀਤਾ ਸੀ ਬਾਬਾ ਵਿਧੀ ਚੰਦ ਸਾਹਿਬ ਨੇ, ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਅੱਗਿਆ ਲੈ ਕੇ ਗਏ। ਕਹਿੰਦੇ ਮਹਾਰਾਜ ਮੈਂ ਨਾ ਸਰੀਰ ਛੱਡਣਾ, ਉਹਦੇ ਨਾਲ ਵਾਅਦਾ ਕੀਤਾ ਇਕੱਠਿਆਂ ਸਰੀਰ ਛੱਡਣਾ, ਕਿਉਂਕਿ ਜਦੋਂ ਮੈਂ ਪੰਗਤੀ ਅੰਮ੍ਰਿਤ ਵੇਲੇ ਪੜ੍ਹੀ ਸੀ, ਉਹ ਮੁਸਲਮਾਨ ਫਕੀਰ ਨੇ ਤਰਕ ਕੀਤਾ ਸੀ ਇਹ ਹੋ ਸਕਦਾ ਜਿਹੜੀ ਪੰਗਤੀ ਤੂੰ ਪੜ੍ਹ ਰਿਹਾ, ਕੀ ਇਹ ਸੱਚ ਹੈ ਕਿ ਨਾਨਕ ਕੱਚੜਿਆਂ ਸਿਓ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹ ਜੀ ਬੰਦੇ ਵਿਛੜਿਓ ਮੋਇਆ ਨਾ ਜਾਈ ਛੋੜ। ਏਦਾਂ ਦਾ ਕੋਈ ਸੰਤ ਹੁੰਦਾ ਜਿਹੜਾ ਮਰਨ ਤੋਂ ਬਾਅਦ ਨਹੀਂ ਛੱਡਦਾ, ਮਰਨ ਤੋਂ ਬਾਅਦ ਵੀ ਨਾਲ ਜਾਂਦਾ? ਬਾਬਾ ਵਿਧੀ ਚੰਦ ਸਾਹਿਬ ਨੇ ਕਿਹਾ ਸੀ, ਕਹਿੰਦੇ ਹਾਂ ਜੇ ਮੇਰੇ ਗੁਰੂ ਨੇ ਕਿਹਾ ਤਾਂ ਜ਼ਰੂਰ ਹੁੰਦਾ। ਉਹ ਕਹਿੰਦਾ ਮੈਨੂੰ ਕਿਵੇਂ ਵਿਸ਼ਵਾਸ ਆਵੇ? ਕਹਿੰਦਾ ਮੈਂ ਆਪਣੇ ਗੁਰੂ 'ਤੇ ਮਾਣ ਰੱਖ ਕੇ ਤੈਨੂੰ ਕਹਿੰਦਾ, ਜਿੱਦਣ ਤੇਰਾ ਅੰਤ ਵੇਲਾ ਆਏਗਾ ਮੈਂ ਤੇਰੇ ਨਾਲ ਸਰੀਰ ਛੱਡਾਂਗਾ, ਦਰਗਾਹ ਤੱਕ ਜਾਵਾਂਗਾ। ਅੱਜ ਛੇਵੇਂ ਪਾਤਸ਼ਾਹ ਨੂੰ ਕਿਹਾ, ਮਹਾਰਾਜ ਮੈਂ ਨਾ ਵਾਅਦਾ ਕੀਤਾ ਹੋਇਆ ਤੁਹਾਡੇ 'ਤੇ ਮਾਣ ਰੱਖ ਕੇ। ਦੇਖੋ ਗੁਰੂ 'ਤੇ ਸਿੱਖ ਨੂੰ ਮਾਣ ਬਹੁਤ ਹੁੰਦਾ, ਤੁਸੀਂ ਮਾਣ ਰੱਖ ਕੇ ਵੇਖਿਓ, ਮਾਣ ਟੁੱਟਣ ਹੀ ਨਹੀਂ ਦਿੰਦਾ ਗੁਰੂ। ਇੱਕ ਆ ਦੁਨਿਆਵੀ ਮਾਂ ਪਿਓ ਵਾਲਾ ਆਪਣਾ ਰਿਸ਼ਤਾ, ਤੁਸੀਂ ਬੱਚਿਆਂ ਵਾਲੇ ਬੈਠੇ ਹੋ, ਦੁਨਿਆਵੀ ਮਾਂ ਪਿਓ ਨਹੀਂ ਕਦੇ ਬੱਚੇ ਦਾ ਮਾਣ ਟੁੱਟਣ ਦਿੰਦੇ। ਛੋਟੇ ਹੁੰਦਿਆਂ ਅਸੀਂ ਵੇਖਿਆ ਬਾਹਰ ਖੇਡਦੇ ਹਾਂ ਬੱਚਿਆਂ ਦੇ ਨਾ, ਉਹ ਆਈਸਕ੍ਰੀਮ ਕੁਲਫੀਆਂ ਵਾਲੇ ਜਾਂ ਕੋਈ ਹੋਰ ਭਾਈ ਲੰਗੜੇ, ਉਹਨਾਂ ਨੂੰ ਰੋਕ ਲੈਣਾ, ਭਾਈ ਇੱਕ ਮਿੰਟ ਰੋਕੀ ਮੈਂ ਪੈਸੇ ਲੈ ਕੇ ਆਇਆ, ਜਾਈ ਨਾ ਮੈਂ ਕੁਲਫੀ ਲੈਣੀ। ਅੱਛਾ ਹੁਣ ਬੱਚੇ ਨੂੰ ਤਾਂ ਨਹੀਂ ਪਤਾ ਵੀ ਘਰ ਵਿੱਚ ਪੈਸੇ ਹੈ ਕਿ ਨਹੀਂ ਹੈ, ਉਹ ਮਾਂ ਕੋਲੋਂ ਆ ਕੇ ਮੰਗਦਾ। ਮਾਂ ਉੱਤੇ ਮਾਣ ਰੱਖ ਕੇ ਗਿਆ ਕਿ ਮੈਨੂੰ ਮਾਂ ਨੇ ਪੈਸੇ ਦੇ ਦੇਣੇ ਨੇ, ਪੈਸੇ ਘਰ ਵਿੱਚ ਨਾ ਵੀ ਹੋਣ। ਮੈਂ ਪਿੰਡਾਂ 'ਚ ਵੇਖਿਆ ਮਾਈਆਂ ਕੋਠੀ 'ਚੋਂ ਪੜੋਲੀ 'ਚੋਂ ਢੋਲ 'ਚੋਂ ਨਾ ਦਾਣੇ ਕੱਢ ਕੇ ਦੇ ਦਿੰਦੀਆਂ, ਲੈ ਪੁੱਤ ਤੂੰ ਚੀਜ਼ ਲੈ ਲਾ। ਬੱਚੇ ਦਾ ਮਾਣ ਨਹੀਂ ਕਦੇ ਟੁੱਟਣ, ਇੱਕ ਦੁਨਿਆਵੀ ਮਾਂ ਪਿਓ ਨਹੀਂ ਮਾਣ ਟੁੱਟਣ ਦਿੰਦੇ। ਜੇ ਗੁਰੂ 'ਤੇ ਕੋਈ ਮਾਣ ਰੱਖੇ ਉਹ ਤਾਂ ਕਦੇ ਟੁੱਟਣ ਨਹੀਂ ਦਿੰਦਾ, ਪਰ ਸ਼ਰਤ ਹੈ ਵੇ ਗੁਰੂ 'ਤੇ ਇੱਕ ਮਾਣ ਹੋਵੇ, ਇਹ ਨਾ ਹੋਵੇ ਸੁੱਖਣਾ ਹੋਰ ਵੀ ਕਿਤੇ ਸੁੱਖੀ ਹੋਈ ਹੈ, ਫਿਰ ਨਹੀਂ ਗੱਲ ਬਣਨੀ। ਗੁਰਪੂਰਾ ਭੇਟਿਓ ਵਡਭਾਗੀ ਮਨੈ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਗੁਰੂ ਦਾ ਪਰਵਾਸਾ ਹੋਵੇ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਤਿਗੁਰ ਕੈ ਬਲਿਹਾਰੈ, ਅੱਗੇ ਸੁਖ ਪਾਤਸ਼ਾਹ ਸੁਖ ਸਹਿਜਾ ਘਰ ਆਨੰਦ ਹਮਾਰੇ। ਆਪਣੇ ਗੁਰੂ 'ਤੇ ਵਿਸ਼ਵਾਸ ਹੋਵੇ। ਛੇਵੇਂ ਪਾਤਸ਼ਾਹ ਨੇ ਮਾਣ ਨਹੀਂ ਫਿਰ ਟੁੱਟਣ ਦਿੱਤਾ। ਕਹਿੰਦੇ ਵਿਧੀ ਚੰਦ ਜੇ ਤੂੰ ਮਾਣ ਰੱਖ ਕੇ ਗੁਰੂ 'ਤੇ ਵਾਅਦਾ ਕਰ ਲਿਆ ਨਾ, ਜਾਂ ਤੇਰਾ ਵਾਅਦਾ ਪੂਰਾ ਨਿਵੇਗਾ, ਜਾਂ ਚਲਾ ਜਾ, ਉਸ ਫਕੀਰ ਦੀ ਮੌਤ ਦਾ ਵਕਤ ਤੈਨੂੰ ਪਤਾ ਲੱਗ ਗਿਆ। ਕਹਿੰਦੇ ਵਿਧੀ ਚੰਦ ਉਹਦੇ ਨਾਲ ਸਰੀਰ ਛੱਡੀ ਦਰਗਾਹ ਤੱਕ ਜਾਏਗਾ। ਇਹ ਗੱਲਾਂ ਹੁਣ ਸਾਧ ਸੰਗਤ ਅਸੀਂ ਕਈ ਵਾਰ ਹੋਰ ਤਰ੍ਹਾਂ ਲੈਣ ਲੱਗ ਪਏ। ਗੁਰੂ 'ਤੇ ਭਰੋਸਾ ਰੱਖ ਕੇ ਵੇਖੇ ਕੋਈ,
और जदों फिर छेवें पातशाह तोरन गए ना विधी चंद नूं, श्री कीरतपुर साहब तो महाराज तुरे, तोरद्यां तोरद्यां पातशाह पहाड़ी लंघ है जिहड़ी घनौली वाली है, जदों महाराज वो रस्ता सीधा सहारनपुर नूं जिहड़ा पौंडा साहब वाला रस्ता है, यही रस्ता हुंदा सी पुराना। जदों महाराज तोरन गए तां 2 मील चले गए, 2.5 मील चले गए, भाई विधी चंद महाराज नूं हथ जोड़ के कहिंदे कहिंदे महाराज हुण तां सूरज मिटण वाला हो गया, महाराज हुण तुसीं मुड़ जाओ मैं चले जाणा। कहिंदे विधी चंद थोड़ी दूर तक होर चल गए, गल्लां करदे आ थोड़ी दूर तक होर चले गए, फिर हथ जोड़ के कहा महाराज हुण तां वापस चले जाओ। कहिंदे नहीं विधी चंद, दिल नहीं करदा तैनूं छड्डण। वाह सतगुरा, तुम ही सिखां नूं इन्ना प्यार कर सकना है। कहिंदे विधी चंद दिल नहीं करदा तैनूं छड्डण नूं, पर मजबूरी है भाई, तूं वादा कीता होया है थोड़ी दूरी तक होर चलने हैं। फिर चलदे गए, विधी चंद हथ जोड़ के अखां भर के खलो गया, कहिंदा महाराज हुण तां बहुत दूर आ गए, तुसीं चले जाओ। छेवें पातशाह ने घुट के गल नाल ला लिया, ते भाई विधी चंद ने पुब मार के रो के कहा महाराज तेरे वर्गा मैनूं गुरु नहीं मिलना कितने। पातशाह एक चोरी करन वाले चोर नूं तो इन्ना वड्डा दर्जा दे दिता, चोरी करन वाले नूं सीने ना लग के कहा सी विधी चंद सीना गुरु का सीना, दात्या चोरां नूं वी तूं अपना सीना बना लैंदा, तेरे वर्गा गुरु नहीं हो मैनूं मिलना। छेवें पातशाह ने घुट के गल नाल लग के कहा विधी चंद जे मेरे वर्गा गुरु नहीं तैनूं मिलना, तेरे वर्गा सिख भी नहीं मैनूं। उदों छेवें पातशाह दी अखां विच वी अथरू आ गए, सब हैरान हो गए, इन्ना प्यार वीर गुरु कर सकदा है सिख नूं। बस शर्त एक है कि माण होना चाहिए, अपने गुरु ते विश्वास भरोसा होना चाहिए। जाके हृदय विश्वास प्रभ आया, तत् ज्ञान ते समन प्रगटाया, सबर अंदर होवे, विश्वास होवे, त्याग होवे। जिदन त्यागण दे आउंदा है अपनी मर्जी नाल अपना शरीर त्याग दिंदा। एक छोटी जी गल कह के मैं समाप्ति करनी, समा समाप्त हो गया। श्रीमान संत बाबा ईश्वर सिंह जी बड़ा सोहना धारना का कीर्तन सुनाते सन, लोगों का उद्धार करना, बाणी नाल जोड़ना। एक दिन पटियाले इलाके कीर्तन ते गए, जो पटियाले गए तो उत्थे किसी ने दसिया, कहते बाबा जी इत्थे ना थोड़ी दूरी ते एक महापुरश रहिंदे ने, उन्हां दी उम्र 100 साल तो भी वड्डी है। कहते चलो भाई दर्शन करिए। साधुआं नूं साधुआं दे दर्शनां दी लालसा हुंदी, कहते चलो भाई दर्शन करके आने। उधरों उन्होंने दर्शन कर चले गए, बजुर्ग शरीर 100 साल तो भी उपर उम्र, जाके दर्शन किए तो महापुरश कहते जी सुने तुसी कीर्तन बहुत सोहना सुनाते हो। कहने बाबा ईश्वर सिंह जी फिर कीर्तन सुनाओ अपना। उन्हीं धारना का कीर्तन वह महापुरशां नूं सुनाया, बहुत खुश होए। तो जो उतों आग्या लैन लगे तो बाबा ईशत सिंह जी महापुरश कहते बाबा जी कदे साढ़े भी डेरे चरण पायो, असी छोटा जहा स्थान बनाया नहर के कंडे, कदे आयो उधर दर्शन दियो, उहदा नाम राणा साहब रख्या होया है। कहते जी जरूर आवांगे। कितने 5-4 महीने निकल गए, एक दिन फिर ना मिनी बस लैके आ गए, पुरानी जी उन्हां कोल बस, 6-7 बीबियां 8-10 बंदे नाल संगत, माइयां भी बजुर्ग नाल, तो मिनी बस लैके आए 15-18 बंदे। सेवादार ने भज के दसिया, कहते बाबा जी वह महापुरश आए जिन्हों की उम्र बहुत है, 100 साल तो उपर है। कहते अच्छा, जदे बाबा ईश्वर सिंह जी बड़ा अदब सत्कार किया, भज के गए, अदब नाल लैके आए, अपनी जगह पर बिठाया, जल पानी छकाया। तो जदों जल पानी उन्होंने छकाया बैठे, तो फिर सारा डेरा विखाउण लग पै, कहिंदे जी इधरले पासे नहर आ, इत्थे कसी कुटिया जी बनाई आ, छन इत्थे बैठी दा, सारा डेरा विखाया। तो बजुर्ग महापुरश बोले, कहिंदे ईश्वर सिंह जी बहुत रमणीक स्थान बनाया तुसी, कहिंदे बहुत सोहना स्थान बन, बड़ा मन लगता है तुहाडा स्थान बहुत सोहना है। ते अगों बाबा ईश्वर सिंह जी पता की कहिंदे, कहिंदे महाराज तुहाडा ही आ। इह वैसे सुभाविक, आपां वी कह दईदा इक दूए नूं, आपां भी एक दूजे नूं कह दिता, कोई चीज़ होवे ना कहीदा महाराज तुहाडी है,
ਤੇ ਅੱਗੋਂ ਉਹ ਬਜ਼ੁਰਗ ਮਹਾਂਪੁਰਸ਼ ਬੋਲੇ, ਜਦੋਂ ਬਾਬਾ ਇਸ਼ਤ ਸਿੰਘ ਜੀ ਕਹਿੰਦੇ ਮਹਾਰਾਜ ਤੁਹਾਡਾ ਹੀ ਆ ਡੇਰਾ, ਹੱਸ ਪਏ, ਕਹਿੰਦੇ ਇਸ਼ਤ ਸਿੰਘ ਜੀ ਕਹਿ ਦਿੰਦੇ ਆ ਲੋਕ ਤੁਹਾਡਾ ਹੀ ਆ, ਦਿੰਦੇ ਕਿੱਥੇ ਆ, ਕਹਿ ਦਿੰਦੇ ਆ ਵੀ ਤੁਹਾਡਾ ਹੀ ਆ, ਕਹਿੰਦੇ ਦਿੰਦੇ ਕਿੱਥੇ ਆ ਲੋਕ। ਇਹ ਗੱਲ ਸੱਚੀ ਹੈ, ਆਪਾਂ ਜ਼ੁਬਾਨ ਤੋਂ ਕਹਿ ਦਾ ਮਹਾਰਾਜ ਤੁਹਾਡੀ ਕਿਰਪਾ ਤੁਹਾਡਾ ਹੀ ਆ, ਪਰ ਜੇ ਅਗਲਾ ਕਹਿ ਦੇਵੇ ਮੇਰਾ ਤਾਂ ਫਿਰ ਇੱਥੇ ਰੱਖ ਦੇ। ਫਿਰ ਇੱਕ ਮਹਾਂਪੁਰਸ਼ਾਂ ਕੋਲ ਮੈਂ ਗਏ ਉੱਥੇ, ਉਹਨਾਂ ਤੋਂ ਹੋਰ ਬਜ਼ੁਰਗ ਉੱਥੇ ਰਹਿੰਦੇ ਨੇ, ਮੈਂ ਉਹਨੂੰ ਕਿਹਾ ਵੀ ਮਹਾਂਪੁਰਸ਼ਾਂ ਨੂੰ ਬੇਨਤੀ ਕਰਨੀ ਸੀ। ਕਹਿੰਦੇ ਗਿਆਨੀ ਜੀ ਬੇਨਤੀ ਬੁਨਤੀ ਨਾ ਕਰਿਓ, ਦਰਸ਼ਨ ਕਰੋ ਅਤੇ ਆਰਾਮ ਨਾਲ ਵਾਹਿਗੁਰੂ ਕਹੋ ਅਤੇ ਚਲੋ। ਮੈਂ ਜੀ ਕਿਉਂ? ਕਹਿੰਦੇ ਤੁਸੀਂ ਕਰਨੀ ਹੈ ਬੇਨਤੀ, ਜੇ ਮੋਹਰੇ ਉਹ ਮਹਾਂਪੁਰਸ਼ਾਂ ਕਹਿ ਦਿੱਤਾ ਵੀ ਗਿਆਨੀ ਜੀ ਰਹੋ ਫਿਰ ਇੱਥੇ 15 ਦਿਨ, ਕਹਿੰਦੇ ਰਹੋਗੇ ਤੂੰ ਤਾਂ ਸ਼ਾਮ ਨੂੰ ਕਹਿਣਾ ਮੇਰਾ ਪ੍ਰੋਗਰਾਮ, ਕਹਿੰਦੇ ਰਹਿ ਲਉਂਗੇ। ਮੈਂ ਕਿਹਾ ਜੀ ਹਾਂ ਰਹਿਣਾ ਤਾਂ ਔਖਾ। ਕਹਿੰਦੇ ਇਸ ਲਈ ਬਸ ਫਿਰ ਦਰਸ਼ਨ ਹੀ ਠੀਕ ਹੁੰਦੇ ਆ, ਦਰਸ਼ਨ ਕਰੋ ਅਤੇ ਜਾਓ, ਬੇਨਤੀ ਵਾਲੀ ਗੱਲ ਨਾ ਕਰੋ। ਜੇ ਉਹਨੇ ਮੋਹਰਿਓਂ ਕਹਿ ਦਿੱਤਾ ਵੀ ਜੀ 5-6 ਦਿਨ ਰਹੋਗੇ, ਕਹਿੰਦੇ ਫਿਰ ਰਹਿ ਲਉਂਗੇ, ਤੁਸੀਂ ਤਾਂ ਕਹਿਣਾ ਸਵੇਰੇ ਪ੍ਰੋਗਰਾਮ। ਗੱਲ ਇਹ ਸੱਚ ਹੈ, ਆਪਾਂ ਕਹਿ ਦਿੰਦੇ ਹਾਂ, ਵਚਨ ਮੰਨਣਾ ਬਹੁਤ ਔਖਾ, ਕਿਉਂਕਿ ਸਾਧੂ ਕੋਲ ਸਭ ਤੋਂ ਵੱਡੀ ਕੋਈ ਸੇਵਾ ਹੈ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੁਣਨਾ ਸਭ ਨੇ ਕਮਾਉਣਾ ਬਹੁਤ ਔਖਾ ਹੈ, ਸੰਤੋ ਸਾਗਰ ਪਾਰੋ ਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਤਾਂ ਬਾਬਾ ਈਸ਼ਰ ਸਿੰਘ ਜੀ ਕਹਿੰਦੇ ਮਹਾਰਾਜ ਤੁਹਾਡਾ ਹੀ ਆ ਡੇਰਾ, ਕਹਿੰਦੇ ਈਸ਼ਰ ਸਿੰਘ ਕਹਿ ਦਿੰਦੇ ਆ ਲੋਕ ਤੁਹਾਡਾ, ਦਿੰਦੇ ਕਿੱਥੇ ਆ। ਤਾਂ ਬਾਬਾ ਈਸ਼ਰ ਸਿੰਘ ਜੀ ਫਿਰ ਬੋਲੇ ਨਹੀਂ ਮੋਹਰੇ, ਚੁੱਪ, ਜਲ ਪਾਣੀ ਭੋਜਨ ਪ੍ਰਸ਼ਾਦਾ ਛਕਾਇਆ ਅਤੇ ਸੇਵਾਦਾਰਾਂ ਨੂੰ ਸੱਦ ਕੇ ਨਾ, ਜਿਹੜੇ ਨਾਲ ਢੋਲਕ ਵਜਾਉਂਦੇ ਸੀ ਨਾ ਸੰਤ ਮਹਿੰਦਰ ਸਿੰਘ ਜੀ, ਬਾਅਦ ਵਿੱਚ ਉਹ ਵੀ ਉਹਨੇ ਜਰਗ ਵੀ ਡੇਰਾ ਬਣਾਇਆ, ਉਹਨਾਂ ਨੂੰ ਸੱਦ ਕੇ ਕਹਿੰਦੇ ਆਪਣਾ ਢੋਲਕ ਚੁੱਕ ਲਓ ਅਤੇ ਬਾਜਾ, ਆਪਣੇ ਝੋਲਿਆਂ 'ਚ ਇੱਕ ਇੱਕ ਦੋ ਦੋ ਆਪਣੇ ਝੋਲੇ ਅਤੇ ਕਛਹਿਰੇ ਪਾ ਲਓ, ਹੋਰ ਨਹੀਂ ਕੋਈ ਚੀਜ਼ ਚੱਕਣੀ, ਆਪਾਂ ਜਾਣਾ। ਕਹਿੰਦੇ ਮਹਾਰਾਜ ਠੀਕ ਹੈ। ਉਹਨੇ ਨਾਲ ਦੇ 5-4 ਜਿਹੜੇ ਜਥੇ ਦੇ ਸੇਵਾਦਾਰ ਕਹਿ ਦਿੱਤਾ ਭਾਈ ਆਪਾਂ ਜਾਣਾ, ਝੋਲਿਆਂ ਵਿੱਚ ਝੋਲੇ ਪਾ ਲਏ, ਕਛਹਿਰੇ ਪਾ ਲਏ, ਹਾਰਮੋਨੀਅਮ ਬਾਜਾ ਚੁੱਕਿਆ ਅਤੇ ਢੋਲ ਚੁੱਕ ਲਿਆ, ਜਿਹੜੀ ਢੋਲਕੀ ਸੀ, ਗੱਡੀ ਵੀ ਨਹੀਂ ਮਹਾਂਪੁਰਸ਼ਾਂ ਨੇ ਚੁੱਕੀ ਆਪਣੀ। ਕਹਿੰਦੇ ਪੈਦਲ ਜਾਣਾ, ਜੇ ਸਭ ਕੁਝ ਉਹਨਾਂ ਦਾ ਤਾਂ ਦੇ ਦਿੱਤਾ। ਜਦੋਂ ਕੱਪੜੇ ਝੋਲੇ 'ਚ ਪਾ ਕੇ ਫਿਰ ਬਾਬਾ ਜੀ ਕੋਲ ਆ ਗਏ ਤਾਂ ਉਹਨਾਂ ਮਹਾਂਪੁਰਸ਼ਾਂ ਨੂੰ ਕਹਿੰਦੇ, ਕਹਿੰਦੇ ਅੱਛਾ ਮਹਾਰਾਜ ਸਾਨੂੰ ਆਗਿਆ ਦਿਓ। ਫਿਰ ਮਹਾਂਪੁਰਸ਼ਾਂ ਨੂੰ ਕਹਿੰਦੇ ਤੁਸੀਂ ਕਿੱਥੇ ਜਾਣਾ? ਕਹਿੰਦੇ ਜੀ ਤੁਹਾਨੂੰ ਦਿੱਤਾ ਸਰ, ਡੇਰਾ ਤੁਹਾਨੂੰ ਦਿੱਤਾ, ਆ ਡੇਰਾ ਗੱਡੀ ਸਭ ਕੁਝ ਤੁਹਾਡਾ ਸੀ ਤਾਂ ਤੁਹਾਨੂੰ ਦੇ ਦਿੱਤਾ, ਬਸ ਸਾਨੂੰ ਹੁਣ ਆਗਿਆ ਦਿਓ। ਜਦੋਂ ਕਿਹਾ ਨਾ ਆਗਿਆ ਦਿਓ, ਅੱਗਿਓਂ ਫਿਰ ਉਹ ਮਹਾਂਪੁਰਸ਼ ਕਹਿੰਦੇ ਅੱਛਾ ਫਿਰ ਇਸ਼ਤ ਸਿੰਘ ਦੀ ਤੁਹਾਡੀ ਮਰਜ਼ੀ ਆ। ਕਹਿੰਦੇ ਮਹਾਰਾਜ ਸੱਤ ਆ, ਝੋਲੇ ਚੁੱਕ ਕੇ ਤੁਰ ਪਏ ਅਤੇ ਅੱਗਣਾ ਬਹੁਤ ਔਖਾ ਹੈ, ਲੋਕ ਕਹਿ ਦਿੰਦੇ ਨੇ ਤਿਆਗ ਕਰਨਾ ਸੌਖਾ ਨਹੀਂ ਹੈ। ਇਹ ਕੋਈ ਸਾਧੂ ਕਰ ਸਕਦਾ ਤਿਆਗ, ਕਿਉਂਕਿ ਉਹਦੇ ਅੰਦਰ ਸਬਰ ਰਹਿੰਦਾ, ਉਹ ਜਦੋਂ ਤਿਆਗਣ 'ਤੇ ਆਉਂਦਾ ਕਰੋੜਾਂ ਦੀ ਜਾਇਦਾਦ ਪਲ 'ਚ ਤਿਆਗ ਦਿੰਦਾ। ਜਦੋਂ ਝੋਲੇ ਚੁੱਕ ਕੇ ਤੁਰ ਪਏ ਨਾ, ਕਹਿੰਦੇ ਚੰਗਾ ਜੀ ਫਿਰ ਫਿਰ ਤੁਹਾਡੀ ਮਰਜ਼ੀ ਆ। ਕਹਿੰਦੇ ਠੀਕ ਹੈ ਜੀ। ਕਹਿੰਦੇ ਮਹਾਰਾਜ 7 ਵਜੇ ਨਮਸਕਾਰ ਕਰਕੇ ਤੁਰ ਪਏ, 10-20-30 ਕਦਮ ਨਹਿਰ ਵੱਲ ਆ ਗਏ। ਫਿਰ ਮਹਾਂਪੁਰਸ਼ ਉੱਠੇ, ਬਿਰਧ ਅਵਸਥਾ 2-3 ਸਿੰਘ ਇਕੱਲੇ, ਕਹਿੰਦੇ ਉਹ ਦੇਖਿਓ ਰੋਕੋ ਰੋਕੋ, ਆਪ ਮਗਰ ਗਏ। ਨਹਿਰ 'ਤੇ ਜਾਂਦੇ ਆ ਨਾ ਭਿੱਖੀ ਵੱਲੋਂ ਪਿੱਛਿਓਂ ਆਵਾਜ਼ ਮਾਰ ਕੇ ਰੋਕਿਆ, ਕਹਿੰਦੇ ਈਸ਼ਰ ਸਿੰਘ ਜੀ ਰੁਕ ਜਾਓ। ਕਹਿੰਦੇ ਮਹਾਰਾਜ ਹੁਕਮ ਤਾਂ ਕੋਲ ਜਾ ਕੇ 3 ਵਾਰ ਗਿਆ, ਕਹਿੰਦੇ ਈਸ਼ਰ ਸਿੰਘ ਤੂੰ ਪਾਸ ਹੋ ਗਿਆ, ਪਾਸ ਹੋ ਗਿਆ, ਪਾਸ ਹੋ ਗਿਆ, 3 ਵਾਰ ਗਿਆ। ਕਹਿੰਦੇ ਪਾਸ ਹੋ ਗਿਆ ਤੂੰ ਪਾਸ ਹੋ ਗਿਆ, 3 ਵਾਰ ਕਿਹਾ ਪਾਸ ਹੈ, ਪਾਸ ਹੈ, ਪਾਸ ਹੈ। ਫਿਰ ਇੱਕ ਗੱਲ ਕਹੀ, ਕਹਿੰਦੇ ਤੂੰ ਆ ਡੇਰਾ ਸਾਡੇ ਨਾਮ ਤਿਆਗਿਆ, ਲੈ ਫਿਰ ਹੁਣ ਅਸੀਂ ਵੀ ਤੈਨੂੰ ਕੁਝ ਦਈਏ। ਕਹਿੰਦੇ ਮਹਾਰਾਜ ਤੁਸੀਂ ਕੀ ਦੇਣਾ ਦਿਓ? ਕਹਿੰਦੇ 100 ਸਾਲ ਤੋਂ ਉੱਪਰ ਉਮਰ ਹੋ ਗਈ ਹੈ, ਆ 100 ਸਾਲਾਂ ਦੀ ਇਸ ਜਨਮ ਦੀ ਸਾਰੀ ਭਗਤੀ ਤੈਨੂੰ ਦਿੱਤੀ। ਕਹਿੰਦੇ ਇਸ ਜਨਮ ਦੀ ਆ 100 ਸਾਲ ਦੀ ਸਾਰੀ ਭਗਤੀ ਤੈਨੂੰ ਦਿੱਤੀ, ਤੂੰ ਇਕੱਲਾ ਦੁਨੀਆਂ ਨੂੰ ਕੀਰਤਨ ਨਹੀਂ ਸੁਣਾਏਗਾ, ਦੁਨੀਆਂ ਦਾ ਉਧਾਰ ਵੀ ਕਰੇਗਾ। ਸਾਧ ਸੰਗਤ ਇਹ ਗੱਲਾਂ ਸਮਝਣ ਵਾਲੀਆਂ ਨੇ। ਇੱਥੇ ਇੱਕ ਸੁਖਮਨੀ ਸਾਹਿਬ ਦਾ ਪਾਠ ਨਹੀਂ ਆਪਾਂ ਕਿਸੇ ਲਈ ਕਰ ਸਕਦੇ, ਸਾਰੀ 100 ਸਾਲ ਦੀ ਭਗਤੀ ਕਹਿੰਦੇ ਤੈਨੂੰ ਦਿੱਤੀ। ਸਾਧੂ ਜਦੋਂ ਤਿਆਗਣ 'ਤੇ ਆਉਂਦਾ, 100-100 ਸਾਲ ਦੀਆਂ ਭਗਤੀ ਦਾ ਖਜ਼ਾਨਾ ਕਿਸੇ ਨੂੰ ਦੇ ਜਾਂਦਾ,
त्यागण ते आउंदा अपनी मर्जी नाल शरीर त्याग दिंदा, त्यागण ते आउंदा करोड़ों की जायदाद पलों में त्याग दिंदा। संतो सागर पार उतरिए, जे को बचन कमावे संतन का सो गुर प्रसादी तरिए। फिर हुण साडे लई की राह है जिहड़े आपां बैठे। पहली गल पातशाह ने कही, जिहड़े जपदे ने जिन्हां अंदर सबर है, जिहड़े त्याग कर सकदे ने भाई, उन्हां नाम जपण वालियां तों गुरसिखो तुसीं बलिहार जाया करो, तुहानूं लाभ होएगा, तुहानूं लाभ होएगा। देखो तुसीं सियाणे बंदे बैठे हो, किसे बंदे दी अफसरे सरकारे दरबारे चलदी होवे ना, वो तुहानूं नाल लै जाए, उन्हों सामने वाला अफसर तो डीसी कहना जी आ जाओ। मैं वेख्या वड्डे दफ्तर वो बड़न नहीं देंदे किसी को, जिहदी चलती है उन्होंने कहिंदे ने आ जाओ। जे उहदे नाल कोई अणजाण बंदा भी गया ना, जिन्हों संतरी भी नहीं जानता, उहदे नाल उह भी अंदर तक लंघ जाता है, उन्हों भी अदब नाल बिठाउंदा है। जे उन्हों चाह पुछदा है जिहड़ा बंदा नाल गया, उन्हों भी पुछदा है, उहदा भी सत्कार हुंदा है, रिस्पैक्ट हुंदी है साध संगत। वो बंदा कल्ला जाके दिखा ले तां संतरी लंघन नहीं दिंदे अंदर। जिहदी सरकारे दरबारे चलती है वह एक दो बंदिया नूं नाल लै जांदा, उहदा संग करन करके उहदा भी सत्कार वधदा है। इदां जे जपण वालियां दी संगत करिए, उहनां तों बलिहार जाइए, रब की दरगाह विच साडी वी थां बन जाएगी, क्योंकि उहनां नूं किसे ने पुछणा नहीं, दरगाह च कोई लेखा नहीं पुछया जाणा, साडा नाल इदां कम हो जाणा। ये बारे पातशाह ने बाणी अंदर बचन कहे, नाओ ध्यायन तिन धन पलै, नाओ ध्यायन तिन धन पलै, नानक का धन यही जे को जियो कहे उन्होंने तां जम की तलब ना होई। महाराज फिर की करिए, पातशाह कहने बस आ काम करी, ये तेनू हुक्म है के हो कुर्बन जाऊं मेहरबाना, पढ़ो हो कुर्बन जाऊं मेहर, हो कुर्बन जाऊं, हो कुर्बन तिना कह लैण जो तेरा, लैण जो तेरा नाम तिना कहो सद कुर्बान जाओ। एक बार सुरत जोड़ के कहो, हो कुर्बान जाओ मेहरबाना, हो कुर्बान जाओ, हो कुर्बान जाओ, गज के हो जाओ तेना के हो कुर, वाह वाह, हो कुर, हो कुरान, हो कुरान जाओ, कुर्बान ने जाऊं तिना कह लैण जो तेरा नाओ, लैण जो तेरा नाओ तिना कह हो सद कुर्बान ने जा। किसे जपण वालियां साधुआं गुरमुखां संत जना दा सत्कार करना है, पर उहदा भाव यह नहीं भी उहनां दीआं गड्डियां नूं मत्था टेकी जाए, ये नहीं भी उन्होंने मगर गड्डिया मगर भजी जाओ, नहीं। पातशाह ने कहा मन के अंदर भावना रख के, दूरों ही ध्यान करके, हाथ जोड़ के अंदरों जी कह दें, तभी तेरा लिखे बच्च, तेनू जम भी तलब नहीं कर सकन, जे को जी वो कहे उन्होंने तो जम की तलब ना होई। फिर साधु की संत की एक ड्यूटी है, कबीर सेवा को दोए भले, एक संत एक राम, राम जो दाता मुकत को संत जपावे, साधु नाम जपावे। इत्थे अपन गुरु की मत सीखण वास्ते आए हैं, रोज़ आउंदे हो तुसीं वड्डे पग्गां वाले।